ਲਰਨ ਟੂ ਐਕਚੁਅਲਾਈਜ਼ ਡਾਕਟਰ ਤੀਰਥ ਸਿੰਘ ਪ੍ਰੋਫੈਸਰ ਸਿਮਰਨਜੀਤ ਸਿੰਘ ਸੋ ਸਰ ਸਾਨੂੰ ਬਾਰ ਬਾਰ ਕਮੈਂਟਸ ਦੇ ਵਿੱਚ ਇਹ ਕੁਐਸਚਨਸ ਆ ਰਹੇ ਨੇ ਕਿ ਜਿੱਦਾਂ ਬੀ ਐਡ ਐਂਟਰੈਂਸ ਟੈਸਟ ਦਾ ਅਸੀਂ ਕੋਰਸ ਲਾਂਚ ਕੀਤਾ ਹੈ ਜੀ, ਕਿ ਪੀ ਐਸ ਟੈਟ 2 ਪੀ ਐਸ ਟੈਟ 1 ਦਾ ਵੀ ਆਪਾਂ ਕੋਈ ਕੋਰਸ ਲਾਂਚ ਕਰਨ ਜਾ ਰਹੇ ਹਾਂ? ਜੀ ਬਿਲਕੁਲ, ਤੁਸੀਂ ਆਨਸਰ ਵੀ ਵਿੱਚ ਹੀ ਦੇ ਦਿੱਤਾ ਹੈ। ਪਹਿਲੇ ਤੁਸੀਂ ਸ਼ਾਇਦ ਜਿਹੜੇ ਅਨਰੋਲ ਹੋ ਚੁੱਕੇ ਨੇ ਜਾਂ ਕਈ ਅਨਰੋਲ ਹੋਣ ਦੇ ਨੇੜੇ ਨੇ, ਬੀ ਐਡ ਐਂਟਰੈਂਸ ਟੈਸਟ ਲਈ ਇੱਕ ਤਾਂ ਫ੍ਰੀ ਮੌਕ ਟੈਸਟ ਰੱਖੇ ਗਏ ਨੇ, ਕੋਈ ਵੀ ਐਂਟਰ ਹੋ ਸਕਦਾ ਹੈ, ਉਸ ਲਈ ਵਟਸਐਪ ਗਰੁੱਪ ਹੈ, ਉਸਦੇ ਜ਼ਰੀਏ ਐਂਟਰ ਕੀਤਾ ਜਾ ਸਕਦਾ ਹੈ। ਦੂਸਰਾ, ਨੋਮੀਨਲ ਚਾਰਜਸ 'ਤੇ 220 ਰੁਪਏ 'ਤੇ ਸਿਰਫ ਜਿਹੜੇ ਇੱਕ ਕੋਰਸ ਡਿਵੈਲਪ ਕੀਤਾ ਗਿਆ ਹੈ, ਜਿਸ ਵਿੱਚ ਤੁਸੀਂ ਪਿਛਲੇ ਸਾਲ ਦੇ ਸਾਰੇ ਟੈਸਟ ਔਰ ਪ੍ਰੈਕਟਿਸ ਟੈਸਟ ਟੋਪਿਕ ਵਾਈਜ਼ ਟੈਸਟ ਦੇ ਸਕਦੇ ਹੋ, ਕੁਐਸਚਨ ਮਿਲਣਗੇ ਤੁਹਾਨੂੰ। ਇਸ ਤੋਂ ਇਲਾਵਾ ਇੱਕ ਇੰਟਰੈਕਟਿਵ ਕੋਰਸ ਹੋਏਗਾ। ਸੋ ਉਸੇ ਹੀ ਲਾਈਨ 'ਤੇ ਪੀ ਐਸ ਟੈਟ ਲਈ, ਪੀ ਐਸ ਟੈਟ ਦੇ ਲਈ ਇੱਕ ਫ੍ਰੀ ਮੌਕ ਟੈਸਟ, ਜਿਹੜਾ ਸਭ ਤੋਂ ਪਹਿਲਾਂ ਜਲਦੀ ਆ ਰਿਹਾ ਹੈ, ਫ੍ਰੀ ਮੌਕ ਟੈਸਟ ਲਿਆ ਜਾਏਗਾ। ਉਹਦੇ ਵਿੱਚ ਐਨਰੋਲ ਉਸੇ ਤਰ੍ਹਾਂ ਹੋਇਆ ਜਾ ਸਕਦਾ ਹੈ ਜਿਸ ਤਰ੍ਹਾਂ ਬੀ ਐਡ ਐਂਟਰੈਂਸ ਟੈਸਟ ਵਿੱਚ ਕੈਂਡੀਡੇਟ ਐਨਰੋਲ ਹੋ ਰਹੇ ਨੇ। ਸੋ ਇਹ ਕੰਪਰੀਹੈਂਸਿਵ ਹੈ, ਇਸ ਦੀ ਨੇਚਰ ਕੰਪਰੀਹੈਂਸਿਵ ਹੈ। ਜਿਵੇਂ ਇੱਥੇ ਡਿਸਪਲੇ ਹੋਇਆ ਹੈ, ਪੀ ਐਸ ਟੈਟ 2 ਜਿਹਨਾਂ ਨੇ ਦਿੱਤਾ ਹੈ ਉਹ ਜਾਣਦੇ ਨੇ, ਜਾਂ ਜਿਹਨਾਂ ਨੇ ਦੇਣਾ ਹੈ। ਇੱਕ ਗੱਲ ਮੈਂ ਦੱਸ ਦੇਵਾਂ ਕਿ ਬੀ ਐਡ ਜੋ ਕਰ ਰਹੇ ਆ, ਡੀ ਐਲ ਐਡ ਕਰ ਰਹੇ ਆ, ਉਹ ਸੋਰੀ ਡੀ ਐਲ ਐਡ ਨੂੰ ਤਾਂ ਨਹੀਂ ਅਜੇ ਸ਼ਾਮਿਲ ਕੀਤਾ ਜਾ ਰਿਹਾ, ਬੀ ਐਡ ਜਿਹੜੇ ਕਰ ਰਹੇ ਨੇ, ਬੇਸ਼ੱਕ ਉਹ ਸੈਮ 2 'ਚ ਨੇ, ਸੈਮ 4 'ਚ ਨੇ, ਬੇਸ਼ੱਕ ਕਰ ਚੁੱਕੇ ਨੇ, ਸਾਰੇ ਹੀ ਪੀ ਐਸ 2 ਵਿੱਚ ਜਿਹੜਾ ਗੌਰਮੈਂਟ ਵੱਲੋਂ ਹੁਣੇ ਆਉਣ ਜਾ ਰਿਹਾ, ਉਹਦੇ ਵਿੱਚ ਅਪੀਅਰ ਹੋ ਸਕਦੀ ਹੈ। ਸੋ ਸਾਰੇ ਹੀ ਇਸ ਫ੍ਰੀ ਮੌਕ ਟੈਸਟ ਦਾ ਫਾਇਦਾ ਲੈ ਸਕਦੇ ਨੇ। ਕੰਪਰੀਹੈਂਸਿਵ ਕਿਵੇਂ ਹੋਏਗਾ? ਸੀ ਡੀ ਪੀ ਪਹਿਲਾ ਪੇਪਰ ਹੈ, ਚਾਈਲਡ ਡਿਵੈਲਪਮੈਂਟ ਐਂਡ ਪੈਡਾਗੋਜੀ, ਇਹਦੇ ਵਿੱਚ 30 ਕੁਸ਼ਚਨ ਹੁੰਦੇ ਨੇ। 30 ਕੁਸ਼ਚਨ ਜਿਹੜੇ ਜਿਸ ਤਰ੍ਹਾਂ ਡਿਵੀਜ਼ਨ ਪੀ ਐਸ ਟੈਟ ਵਿੱਚ ਹੁੰਦੀ ਹੈ, ਜਿਸ ਤਰ੍ਹਾਂ ਪ੍ਰੀਵੀਅਸ ਪੇਪਰ ਵਿੱਚ ਕੁਸ਼ਚਨ ਪੁੱਛੇ ਜਾਂਦੇ ਨੇ, ਜਿਸ ਤਰ੍ਹਾਂ ਦਾ ਡਿਫੀਕਲਟੀ ਲੈਵਲ ਰੱਖਿਆ ਜਾਂਦਾ ਹੈ, ਉਸੇ ਤਰ੍ਹਾਂ ਦੇ 30 ਕੁਸ਼ਚਨ ਤੁਹਾਡੇ ਸਾਹਮਣੇ ਪੀ ਐਸ ਟੈਟ 2 ਫ੍ਰੀ ਮੌਕ ਟੈਸਟ ਵਿੱਚ ਮਿਲਣਗੇ। ਇਸੇ ਤਰ੍ਹਾਂ ਇੰਗਲਿਸ਼ ਪਿਛਲੇ ਪੇਪਰ ਨੂੰ ਸਟੱਡੀ ਕਰਕੇ ਉਸੇ ਪੈਟਰਨ ਉਸੇ ਹੀ ਅਰੇਂਜਮੈਂਟ ਵਿੱਚ ਹੋਣਗੇ। ਇਸੇ ਤਰ੍ਹਾਂ ਪੰਜਾਬੀ ਹੈ ਨਾ, ਐਸ ਐਸ ਟੀ ਬਾਰੇ, ਇਹ ਵਾਲੇ ਜਿਹੜੇ ਪੈਡਾਗੋਜੀਕਲ ਸਬਜੈਕਟ ਹੈ, ਇਹਨਾਂ ਬਾਰੇ ਦੱਸਣਾ ਜ਼ਿਆਦਾ ਜ਼ਰੂਰੀ ਹੈ। ਇਹਨਾਂ ਦੀਆਂ ਡਿਵੀਜ਼ਨ ਬਣਦੀਆਂ ਹਨ, ਫੋਰ ਐਗਜ਼ਾਮਪਲ ਐਸ ਐਸ ਟੀ ਨੂੰ ਪਹਿਲੀ ਡਿਵੀਜ਼ਨ ਬਣਦੀ ਹੈ ਕਿ ਇਹਦੇ ਵਿੱਚ ਹਿਸਟਰੀ ਦੇ ਕੁਸ਼ਚਨ ਆਉਂਦੇ ਨੇ, ਦੂਸਰਾ ਇਸ ਵਿੱਚ ਪੋਲੀਟੀਕਲ ਸਾਇੰਸ ਦੇ ਕੁਸ਼ਚਨ ਆਉਣੇ ਨੇ, ਤੀਸਰਾ ਹੈ ਇਹਦੇ ਵਿੱਚ ਜੋਗ੍ਰਾਫੀ ਦੇ ਕੁਸ਼ਚਨ ਆਉਣੇ ਨੇ, ਪੰਜਵਾਂ ਇੱਥੇ ਕਰਕੇ ਲਿਖ ਦੇਵਾਂ ਕਿ ਇਹਦੇ ਵਿੱਚ ਪੈਡਾਗੋਜੀ ਦੇ ਕੁਸ਼ਚਨ ਆਉਣੇ। ਕੁਸ਼ਚਨ ਕਿੰਨੇ ਕਿੰਨੇ ਆਉਣੇ ਨੇ? ਲਗਭਗ 15 ਕੁਸ਼ਚਨ ਹਿਸਟਰੀ ਦੇ ਹੋਣਗੇ, 15 ਪੋਲੀਟੀਕਲ ਸਾਇੰਸ ਦੇ ਹੋਣਗੇ, 15 ਜੋਗ੍ਰਾਫੀ ਦੇ ਹੋਣਗੇ, ਔਰ 15 ਦੇ ਕਰੀਬ ਹੈ ਨਾ। ਸੀ ਟੈਟ ਵਿੱਚ ਤਾਂ ਇਸੇ ਤਰ੍ਹਾਂ ਹੁੰਦਾ, ਪਰਫੈਕਟ ਹੁੰਦਾ ਹੈ, ਲੇਕਿਨ ਇਹਦੇ ਵਿੱਚ ਪੀ ਐਸ ਟੈਟ ਦਾ ਤੁਸੀਂ ਪਿਛਲੇ ਸਾਲ ਦਾ ਜੇ ਐਨਾਲਿਸਿਸ ਕੀਤਾ ਹੋਵੇ, ਪੈਡਾਗੋਜੀ ਦੇ ਕਈ ਵਾਰੀ 10 ਵੀ ਹੋ ਜਾਂਦੇ ਨੇ, ਕਈ ਵਾਰ 15 ਹੋ ਜਾਂਦੇ ਨੇ। ਸੋ ਉਸ ਪ੍ਰਪੋਰਸ਼ਨ 'ਚ ਇੱਕ ਅੱਧਾ ਕੁਸ਼ਚਨ ਇਹ ਵੱਧ ਸਕਦਾ ਹੈ। ਸੋ ਅਸੀਂ ਮੌਕ ਟੈਸਟ ਜਿਹੜਾ ਹੈ, ਜੇ ਤੁਸੀਂ ਡਿਮਾਂਡ ਕਰੋਗੇ, ਜੇ ਤੁਸੀਂ ਕਹੋਗੇ, ਇਸ ਤਰ੍ਹਾਂ ਵੀ ਹੋ ਸਕਦਾ ਹੈ ਕਿ ਹਿਸਟਰੀ ਦੇ ਸਰ ਅਲੱਗ ਮੌਕ ਟੈਸਟ ਲਿਆ ਜਾਵੇ, ਪੋਲੀਟੀਕਲ ਦਾ ਅਲੱਗ ਲਿਆ ਜਾਵੇ, ਜੋਗ੍ਰਾਫੀ ਦਾ ਅਲੱਗ ਲਿਆ ਜਾਵੇ, ਔਰ ਪੈਡਾਗੋਜੀਕਲ ਸਬਜੈਕਟ ਦਾ ਅਲੱਗ ਲਿਆ ਜਾਵੇ। ਇਸੇ ਤਰ੍ਹਾਂ ਮੈਥਸ ਦਾ ਕੰਟੈਂਟ ਦਾ ਅਲੱਗ ਫ੍ਰੀ ਮੌਕ ਟੈਸਟ ਲਿਆ ਜਾਵੇ ਲਰਨ ਟੂ ਐਕਚੁਅਲਾਈਜ਼ ਵੱਲੋਂ, ਸਾਇੰਸ ਦਾ ਅਲੱਗ ਲਿਆ ਜਾਵੇ। ਜੇ ਤੁਸੀਂ ਚਾਹੋਗੇ ਤਾਂ ਸਾਇੰਸ ਦੀ ਡਿਵੀਜ਼ਨ ਬਾਇਓ ਵਿੱਚ, ਕੈਮਿਸਟਰੀ ਵਿੱਚ, ਔਰ ਫਿਜ਼ਿਕਸ ਵਿੱਚ ਹੈ ਨਾ, ਫਿਜ਼ਿਕਸ ਵਿੱਚ ਕਰਕੇ ਵੀ ਲਿਆ ਜਾ ਸਕਦਾ ਹੈ। ਚੌਥਾ ਇਹਦਾ ਆਸਪੈਕਟ ਪੈਡਾਗੋਜੀਕਲ ਆਸਪੈਕਟ ਹੋ ਸਕਦਾ, ਉਸਦਾ ਅਲੱਗ ਤੋਂ ਲਿਆ ਜਾ ਸਕਦਾ ਹੈ। ਇਸੇ ਤਰ੍ਹਾਂ ਫਿਜ਼ੀਕਲ ਐਜੂਕੇਸ਼ਨ, ਇਸ ਬਾਰੇ ਸਰ ਮੇਰੇ ਖਿਆਲ 'ਚ ਦੱਸਣਗੇ ਬੈਟਰ, ਜਿਹਨਾਂ ਨੇ ਪੜ੍ਹਾਉਣਾ ਵੀ ਆਪਾਂ ਮਤਲਬ ਕਿ ਫੁੱਲ ਫਲੈਜ
ਜਿਹੜਾ ਮੌਕ ਟੈਸਟ ਹੈਗਾ ਉਹ ਵੀ 60 ਕੁਐਸਚਨਸ ਆਉਂਦੇ ਨੇ ਪੂਰੇ ਅਪਲੋਡ ਕਰਾਂਗੇ ਤੇ ਫਿਜ਼ੀਕਲ ਐਜੂਕੇਸ਼ਨ 'ਚ ਲਾਸਟ ਟਾਈਮ ਜਿਹੜਾ ਐਗਜ਼ਾਮ ਹੋਇਆ ਸੀ ਉਹਦੇ ਵਿੱਚ ਪੈਡਾਗੋਜੀ ਦਾ ਐਨਾਲਿਸਿਸ ਤੁਸੀਂ ਕੀਤਾ ਸੀ ਜੀ ਜੀ ਉਹਦੇ ਵਿੱਚ ਪੈਡਾਗੋਜੀ ਨਹੀਂ ਹੋਈ ਮਤਲਬ ਆਈ ਸੀ ਕਿਉਂਕਿ ਮੈਂ ਖੁਦ ਦਿੱਤਾ ਟੋਟਲ ਇੱਕ ਕੁਐਸਚਨ ਇਹਨਾਂ ਨੇ ਖੁਦ ਦਿੱਤਾ ਸੀ ਅਸੀਂ ਐਨਾਲਿਸਿਸ ਕੀਤਾ ਇੱਕ ਕੁਐਸਚਨ ਪੈਡਾਗੋਜੀ ਦਾ ਮਿਲਿਆ ਸੀ ਜੀ ਸੋ ਇਹਦੀ ਵੀ ਤਿਆਰੀ ਕਰਵਾਈ ਜਾਏਗੀ ਠੀਕ ਹੈ ਜੀ ਉਸ ਤੋਂ ਬਾਅਦ ਮਿਊਜ਼ਿਕ ਆਰਟ ਐਂਡ ਕਰਾਫਟ ਦਾ ਵੀ ਆਪਾਂ ਮੌਕ ਟੈਸਟ ਬਣਾਵਾਂਗੇ ਸੋ ਜਿਹੜੇ ਕਿਉਂਕਿ ਇਹਦੇ ਵਿੱਚ ਬੱਚੇ ਬਹੁਤ ਲਿਮਿਟਿਡ ਹੁੰਦੇ ਨੇ ਜੀ ਇਹਨਾਂ ਨੂੰ ਇਗਨੋਰ ਕੀਤਾ ਮਾਰਜਨਲਾਈਜ਼ ਕਰ ਦਿੱਤਾ ਜਾਂਦਾ ਹੈ ਸੋ ਇਹਦੇ ਰਿਲੇਟਡ ਵੀ ਮੌਕ ਟੈਸਟ ਹੋਏਗਾ ਮਿਊਜ਼ਿਕ ਦੇ ਐਂਡ ਆਰਟ ਐਂਡ ਕਰਾਫਟ ਦੇ ਰਿਲੇਟਡ ਵੀ ਹੋਏਗਾ ਸੋ ਈਚ ਐਂਡ ਐਵਰੀ ਆਸਪੈਕਟ ਕਵਰ ਕੀਤਾ ਜਾਏਗਾ ਮੌਕ ਟੈਸਟ ਦੇ ਵਿੱਚ ਤੇ ਤੁਸੀਂ ਆਪਣੀ ਤਿਆਰੀ ਜਿਹੜੀ ਹੈਗੀ ਆ ਤੁਸੀਂ ਇਹ ਦੇਖ ਸਕਦੇ ਹੋ ਅਸੈਸ ਕਰ ਸਕਦੇ ਹੋ ਕਿ ਤੁਸੀਂ ਕਿੰਨੇ ਪਾਣੀ 'ਚ ਹੋ ਹਾਂ ਇਸ ਫ੍ਰੀ ਟੈਸਟ ਦੇ ਪਰਪਸ ਕੀ ਨੇ ਕਿ ਜੋ ਤੁਹਾਡੀ ਤਿਆਰੀ ਆਲਰੇਡੀ ਚੱਲ ਰਹੀ ਹੈ ਯੂਟਿਊਬ ਚੈਨਲ ਤੋਂ ਪੜ੍ਹ ਰਹੇ ਹੋ ਕੋਚਿੰਗ ਤੋਂ ਪੜ੍ਹ ਰਹੇ ਹੋ ਟੀਚਰ ਤੋਂ ਪੜ੍ਹ ਰਹੇ ਹੋ ਬੁੱਕ ਤੋਂ ਪੜ੍ਹ ਰਹੇ ਹੋ ਸੈਲਫ ਸਟੱਡੀ ਕਰ ਰਹੇ ਹੋ ਉਹਨੂੰ ਚੈਲੰਜ ਕਰੋ ਕਿੰਨੇ ਤੁਸੀਂ ਅਚੀਵ ਕੀਤਾ ਹੈ ਕਿੰਨਾ ਲੋਸ ਹੈ ਕਿੰਨੀ ਵੀਕਨੈਸ ਹੈ ਉਹ ਪਤਾ ਲੱਗੇਗੀ ਇਸ ਟੈਸਟ ਤੋਂ ਔਰ ਏਰੀਆ ਸੋਫਟਵੇਅਰ ਇਸ ਤਰ੍ਹਾਂ ਦਾ ਹੈ ਲਰਨਿੰਗ ਮੈਨੇਜਮੈਂਟ ਸਿਸਟਮ ਸਰ ਨੇ ਇਹ ਸਾਰਾ ਕੁਝ ਕੀਤਾ ਹੈ ਕਿ ਏਰੀਆ ਵਿੱਚੋਂ ਤੁਹਾਨੂੰ ਮਿਲੇਗਾ ਕਿ ਮੇਰੇ CDP ਦੇ ਕੋਲਬਰਗ ਦੇ ਕਿੰਨੇ ਵੀਕ ਜਾ ਰਹੇ ਹੈ ਪਿਆਜੇ ਦੇ ਕਿੰਨੇ ਵੀਕ ਜਾ ਰਹੇ ਹੈ ਗਰੋਥ ਐਂਡ ਡਿਵੈਲਪਮੈਂਟ 'ਚ ਕਿੰਨੇ ਵੀਕ ਕੁਐਸਚਨ ਜਾ ਰਹੇ ਆ ਹੈ ਨਾ ਇਨਕਲੂਸਿਵ ਐਜੂਕੇਸ਼ਨ 'ਚੋਂ ਕਿੰਨੇ ਵੀਕ ਜਾ ਰਹੇ ਆ ਏਰੀਆ ਵਾਈਜ਼ ਤੁਹਾਡਾ ਅਨਾਲਿਸਿਸ ਤੁਹਾਨੂੰ ਪਤਾ ਲੱਗੇਗਾ ਜਿਸ 'ਚੋਂ ਵੀਕ ਹੋਵੋਗੇ ਨੈਚੁਰਲੀ ਉਸ 'ਤੇ ਕਲਾਸ ਅਟੈਂਡ ਕਰ ਸਕਦੇ ਹੋ ਨੈਕਸਟ ਕਲਾਸਿਸ ਵੀ ਤੁਹਾਡੀ ਡਿਮਾਂਡ ਦੇ ਮੁਤਾਬਕ ਅਰੇਂਜ ਕੀਤੀਆਂ ਜਾਣਗੀਆਂ ਸੋ ਉਹ ਫੀਡਬੈਕ ਤੁਹਾਨੂੰ ਮਿਲੇਗੀ ਸਭ ਤੋਂ ਇੰਪੋਰਟੈਂਟ ਇਹ ਚੀਜ਼ ਹੈ ਸੋ ਇਹ ਜਿਹੜਾ PSTET 2 ਜਾਂ PSTET 1 ਦਾ ਜਿਹੜਾ ਫ੍ਰੀ ਮੌਕ ਟੈਸਟ ਆ ਇਹ ਅਸੀਂ ਨੈਕਸਟ ਵੀਕ ਇਹਨੂੰ ਲਾਂਚ ਕਰਨ ਜਾ ਰਹੇ ਹਾਂ ਠੀਕ ਹੈ ਇੱਕ ਦੋ ਦਿਨ ਦੇ ਵਿੱਚ ਆਪਾਂ ਵੀਡੀਓ ਪਾ ਦੇਵਾਂਗੇ ਕਿ ਇਸ ਕੋਰਸ ਦੇ ਵਿੱਚ ਕਿਵੇਂ ਐਨਰੋਲ ਕਰਨਾ ਹੈ ਤੁਸੀਂ ਸੋ ਸਾਡੇ ਨਾਲ ਬਣੇ ਰਹੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਲਰਨ ਟੂ ਐਕਚੁਅਲਾਈਜ਼ PSTET 1 ਦੇ ਬਾਰੇ ਵੀ ਥੋੜਾ ਜੀ PSTET 1 ਸੋ PSTET 1 ਬਾਰੇ ਵੀ ਗੱਲ ਕਰ ਲੈਂਦੇ ਹਾਂ PSTET 1 ਦਾ ਸਿਲੇਬਸ ਹੈ ਸਰ ਸੋ ਇਹਦੇ ਵਿੱਚ CDP ਦੇ ਡਿਫੀਕਲਟੀ ਲੈਵਲ ਕਈ ਵਾਰ ਤਾਂ ਵੈਸੇ ਵੱਧ ਹੋ ਜਾਂਦਾ ਹੈ ਥੋੜ੍ਹਾ ਜਿਹਾ ਚੇਂਜ ਹੋਏਗਾ ਲੇਕਿਨ ਸੇਮ ਚੱਲੇਗਾ ਉਸੇ ਤਰ੍ਹਾਂ 30 ਕੁਐਸਚਨ ਹੋਣਗੇ ਐਨਵਾਇਰਮੈਂਟਲ ਸਟੱਡੀ 'ਤੇ 30 ਕੁਐਸਚਨ ਹੋਣਗੇ ਇਹ ਚੇਂਜ ਹੋਏਗਾ PSTET 2 ਵਿੱਚ ਇਹ ਨਹੀਂ ਸੀ ਮੈਥਸ ਦੇ ਲੋ ਲੈਵਲ ਦੇ ਕੁਐਸਚਨ ਮਤਲਬ ਪੰਜਵੀਂ ਕਲਾਸ ਤੱਕ ਦੇ ਕੁਐਸਚਨ ਪੁੱਛੇ ਜਾਂਦੇ ਨੇ ਲੈਂਗੁਏਜ ਪੰਜਾਬੀ ਅਤੇ ਲੈਂਗੁਏਜ ਇੰਗਲਿਸ਼ ਹੈ ਇਹ ਇਸੇ ਤਰ੍ਹਾਂ ਮੌਕ ਟੈਸਟ ਹੋਏਗਾ ਸੋ PSTET 1 DLED ਜਾਂ ETT ਕਰ ਰਹੇ ਵਿਦਿਆਰਥੀ ਜਾਂ ਕਰ ਚੁੱਕੇ ਵਿਦਿਆਰਥੀ ਜਾਂ ਪਹਿਲਾਂ ਤੋਂ ਜਿਹੜੇ ਪਾਸ ਨਹੀਂ ਹੋ ਸਕੇ ਜਾਂ ਕਿਤੇ ਹੋਰ ਤਿਆਰੀ ਕਰ ਰਹੇ ਨੇ ਉਹ ਵੀ ਇਹ ਫ੍ਰੀ ਮੌਕ ਟੈਸਟ PSTET 1 ਵਿੱਚ ਅਪੀਅਰ ਹੋ ਸਕਦੇ ਨੇ ਅਤੇ ਯਾਦ ਰਹੇ ਕਿ PSTET 1 ਵਾਲਿਆਂ ਦੀ ਜੋਬ ਦੀ ਪ੍ਰੋਬੇਬਿਲਿਟੀ ਵੱਧ ਜਾਂਦੀ ਹੈ ਕਿਉਂਕਿ ਇਹਨਾਂ ਦਾ ਕੰਪੀਟੀਸ਼ਨ ਉਹਨਾਂ ਦੇ ਮੁਕਾਬਲੇ BEd ਦੇ ਮੁਕਾਬਲੇ ਘੱਟ ਹੁੰਦਾ ਹੈ ਸੋ ਸਾਰਿਆਂ ਲਈ ਵੈਲਕਮ ਹੈ ਜੇ ਤੁਹਾਡੀ ਇੱਛਾ ਹੈ ਤੁਸੀਂ ਜੁੜ ਸਕਦੇ ਹੋ ਆਪਣੇ ਸਾਥੀਆਂ ਨੂੰ ਕਹਿ ਸਕਦੇ ਹੋ ਫ੍ਰੀ ਹੋਏਗਾ ਨੈਕਸਟ ਇਸ ਵੀਡੀਓ ਦੇ ਨੀਚੇ ਹੀ ਲਿੰਕ ਪਾ ਦਿੱਤਾ ਜਾਏਗਾ ਕਿ ਕਿਸ ਤਰ੍ਹਾਂ ਤੁਸੀਂ ਐਨਰੋਲ ਹੋਣਾ ਹੈ ਔਰ ਕਿੰਨੇ ਵਜੇ ਟੈਸਟ ਹੋਏਗਾ ਕਿਸ ਤਰ੍ਹਾਂ ਦੀ ਨੇਚਰ ਹੋਏਗੀ ਔਰ ਤੁਹਾਨੂੰ ਕੀ ਹੋਰ ਫਾਇਦੇ ਹੋ ਸਕਦੇ ਐਂਡ ਇੱਕ ਚੀਜ਼ ਮੈਂ ਹੋਰ ਐਡ ਕਰਨਾ ਚਾਹੂੰਗਾ ਕਿ ਹੋਰ ਇਨਫੋਰਮੇਸ਼ਨ ਇੰਪੋਰਟੈਂਟ ਇਨਫੋਰਮੇਸ਼ਨ ਵਾਸਤੇ ਤੁਸੀਂ ਸਾਡਾ ਵਟਸਐਪ ਗਰੁੱਪ ਜਿਹੜਾ ਹੈਗਾ ਉਹਨੂੰ ਜੁਆਇਨ ਕਰ ਸਕਦੇ ਹੋ ਲਿੰਕ ਉਹਦਾ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੱਤਾ ਉਹਦਾ ਸਰ ਕੀ ਫਾਇਦਾ ਹੋਏਗਾ ਉਹਦਾ ਫਾਇਦਾ ਹੈ ਕਿ ਕੋਈ ਵੀ ਸਾਡੀ ਜਿਹੜੀ ਅਪਡੇਟ ਹੈਗੀ ਆ ਠੀਕ ਹੈ ਜੀ ਉਹ ਤੁਹਾਨੂੰ ਪਹਿਲਾਂ ਮਿਲ ਜਾਏਗੀ ਜੀ ਠੀਕ ਹੈ ਨਾ ਤਾਂ ਤੁਸੀਂ ਅਪਡੇਟ ਮਿਸ ਨਹੀਂ ਕਰੋਗੇ ਫੋਰ ਐਗਜ਼ਾਮਪਲ ਕਈ ਅਪਡੇਟਸ ਹੁੰਦੀਆਂ ਕਿ ਆਪਾਂ ਇੱਥੇ ਨਹੀਂ ਦੇ ਸਕਦੇ ਹਨਾ ਜੀ ਠੀਕ ਹੈ ਜੀ ਸੋ ਉਹਦੇ ਵਿੱਚ ਜਿੰਨੀਆਂ ਵੀ ਬੇਸਿਕ ਅਪਡੇਟਸ ਨੇ ਜ਼ਰੂਰੀ ਅਪਡੇਟਸ ਨੇ ਉਹ ਤੁਹਾਨੂੰ ਸਾਰੀਆਂ ਮਿਲ ਜਾਣਗੀਆਂ ਜਿਹੜਾ ਅਸੀਂ
ਕੰਡਕਟ ਕਰਨ ਜਾ ਰਹੇ ਹਾਂ ਟੈਸਟ, ਠੀਕ ਹੈ, ਚਾਹੇ ਉਹ ਪੀ ਐਸ ਟੈਟ ਦਾ, ਕਿਉਂਕਿ ਹੋਰ ਵੀ ਵੈਕੈਂਸੀਜ਼ ਆਉਣ ਵਾਲੀਆਂ ਨੇ, ਮਾਸਟਰ ਕੈਡਰ ਜਾਂ ਆਪਾਂ ਗੱਲ ਕਰੀਏ ਲੈਕਚਰਾਰ ਦੀਆਂ, ਸੋ ਉਹਦੇ ਰਿਲੇਟਡ ਸਾਡੇ ਜਿਹੜੇ ਕੋਰਸਿਸ ਨੇ, ਠੀਕ ਹੈ, ਉਹਨਾਂ ਦਾ ਵੇਰਵਾ ਈਚ ਐਂਡ ਐਵਰੀਥਿੰਗ ਤੁਹਾਨੂੰ ਉਹਦੇ 'ਤੇ ਮਿਲ ਜਾਏਗਾ। ਸੋ ਉਸ ਗਰੁੱਪ ਨੂੰ ਇੱਕ ਵਾਰ ਤੁਸੀਂ ਜੁਆਇਨ ਕਰ ਲਓ, ਹਾਈਲੀ ਰਿਕਮੈਂਡਡ, ਅਪਡੇਟ ਜੀ, ਤੁਸੀਂ ਅਪਡੇਟ ਰਹੋਗੇ ਜੀ। ਸੋ ਥੈਂਕ ਯੂ।